ਇਹ ਸਾਡੇ ਸ਼ਾਕੂ ਲਾਲਾ ਹੋਣੀ ਅਤੇ ਅੱਜ ਦੇ ਜਲਸੇ ਦੇ ਹਵਾਲੇ ਨਾਲ ਜਿਹੜਾ ਸਰਦਾਰ ਸਾਹਿਬ ਹੋਣਾ 5 ਕਰੋੜ ਦਾ ਐਲਾਨ ਕੀਤਾ ਹੈ। ਸ਼ਾਕੂ ਲਾਲਾ ਸਾਹਿਬ ਤੁਸੀਂ ਕੀ ਆਖਦੇ ਹੋ ਜੀ ਉਹਨਾਂ ਦੇ ਐਲਾਨ ਦੇ ਬਾਰੇ ਵਿੱਚ? ਮੈਂ ਤਾਂ ਭਾਈ ਇਹ ਹੀ ਗੱਲ ਆਖਣਾ ਕਿ ਇਹ ਧਮਤੋੜ ਦੀ ਤਾਰੀਖ 'ਤੇ ਪਹਿਲੀ ਵਾਰ ਇਹ ਜਿਹਾ ਜਲਸਾ ਹੋਇਆ ਜਿਸ 'ਤੇ ਮਤਲਬ ਆਖਣੇ ਦਾ ਕਿ ਕਰੋਨਾ ਦੇ ਸਰਦਾਰ ਸਾਹਿਬ ਹੋਣਾ ਤੋਂ ਸ਼ੁਰੂਆਤ ਹੋਈ ਹੈ। ਭਾਈ ਸਾਹਿਬ ਹੁਣੀ ਬੜੇ ਦਿਲੇ ਵਾਲੇ ਲੋਕ ਹੁਣ ਬੜੀਆਂ ਗੱਲਾਂ ਨੇ ਜੀ ਬੜੇ ਕੰਮ 6-7 ਕਰੋੜ ਰੁਪਏ ਦਾ ਉਹਨਾਂ ਦੀ ਵਜ੍ਹਾ ਤੋਂ ਇੱਥੇ ਸਾਡਾ ਬਾਸਟਰ ਆਈ ਟੀ ਐਸ 'ਤੇ ਐਲਾਨ ਹੋ ਗਿਆ। ਬੜੀ ਖੁਸ਼ੀ ਹੋਈ ਹੈ ਜੀ, ਫਾਇਦਾ ਵੀ ਹੋਊ। ਭਾਈ ਸਾਹਿਬ ਹੁਣਾਂ ਜਿਹੜਾ ਨਾ ਬੜਾ ਕਿਰਦਾਰ ਅਦਾ ਕੀਤਾ ਤੇ ਮੈਂ ਵੀ ਆਖਿਆ ਨੇ ਪਰ ਮੈਂ ਕੁਝ ਨਹੀਂ ਗਲਾ ਖਰਾਬ ਹੈ ਨਾ ਗਲਾ ਅਸਲ ਵਿੱਚ ਉਹ ਨਹੀਂ ਪੀਤਾ ਨਾ ਤਰ ਨਹੀਂ ਕੀਤਾ ਤਰ ਨਹੀਂ ਕੀਤਾ ਤੇ ਉਹ ਫਿਰ ਆਈ ਸਾਹਿਬ ਹੁਣ ਜਾਨ ਕੱਲ ਲੈਣਾ ਬੈਠੇ ਤੁਸੀਂ ਤਾਰ ਕਰਦੇ ਹੋ ਪੈ ਨਾ ਗੱਲੇ ਬਹੁਤ ਮਜ਼ਾ ਆਇਆ ਜੀ। ਸਾਡਾ ਬਾਹਰ ਸੋਸਾਇਟੀ ਨੇ ਬੜਾ ਅੱਛਾ ਕੰਮ ਕੀਤਾ ਹੈ ਅੱਲਾ ਵਾਹਿਗੁਰੂ। ਕਰੋਨਾ ਦੇ ਐਲਾਨ ਵੀ ਹੋ ਗਏ, ਕਰੋਨਾ ਦੇ ਐਲਾਨ ਹੋਏ, ਹੈਲੀਕਾਪਟਰ ਦਾ ਵੀ ਐਲਾਨ ਕੀਤਾ। ਆਈ ਸਾਹਿਬ ਦੀ ਵਜ੍ਹਾ ਤੋਂ ਆਈ ਸਾਹਿਬ ਹੁਣ ਕਰੋਨਾ ਐਸੇ ਵਾਲਾ ਲੈਣ ਦੇਣ ਆਈ ਸਾਹਿਬ ਦੀ ਵਜ੍ਹਾ ਤੋਂ ਤੇ ਬਹਰਹਾਲ ਇਹ ਤਾਰੀਖ ਦੇ ਅੰਦਰ ਪਹਿਲੀ ਵਾਰ ਇਹ ਜਿਹਾ ਸੋਹਣਾ ਮਕਸਦ ਦੇ ਕੰਮ ਹੋਇਆ ਅੱਲਾ ਦੇ ਸਾਹਮਣੇ ਤੇ ਅੱਲਾ ਖੁਸ਼ ਰੱਖੇ, ਅੱਲਾ ਇਹਨਾਂ ਬਾਦ ਰੱਖੇ। ਹਾਂ ਇੱਕ ਹੋਰ ਗੱਲ ਕਰਨਾ ਚਾਹੁੰਦੇ, ਮੁੜ ਮੁੜ ਕੇ ਆਖਦੇ ਨੀ ਯਾਰਾ ਕਿ ਮਰੀ ਰੋਡ ਆ ਬਲਾਕ ਕਰਸਾਂ ਮਰੀ ਰੋਡ ਸਾਡੀ ਬਗਲ ਵਿੱਚ ਐਬਟਾਬਾਦ ਕਿਸੇ ਚੌਕ ਦਾ ਨਾਂ ਕਿ ਨਾ ਸਾਂ ਬੰਦ ਕਰਸਾਂ ਹੁਣ ਮਰੀ ਰੋਡਾਂ ਤੇ 15 ਸਾਲ ਤੋਂ ਤਲਿਆਂ ਲਿਆ ਛੋੜਦੇ ਸਾਂ ਇੱਥੇ ਬਸ ਅਗਲਾ ਕੰਮ ਉਹ ਐਬਟਾਬਾਦ ਦਾ ਸੋਚੋ ਹੁਣ ਉਹ ਸਤਹ ਦੇ ਜੁਲੋ ਮਰੀ ਰੋਡ ਤੇ ਸਾਡੀ ਬਗਲ ਵਿੱਚ ਇਸਾਂ ਜਿਸ ਵੇਲੇ ਚਾਹਵਾਂ ਜੇ ਕੋ ਜੋ ਆਪਣੇ ਘਰੇ ਵਿੱਚ ਉਹ ਘਰੇ ਵਿੱਚ ਉਹ ਐਬਟਾਬਾਦ ਅਦਾਲਤਾਂ ਦੇ ਮੋਏਗੇ ਸਰਦਾਰ ਸਾਹਿਬ ਜੁਲਸਨ ਮਰੀ ਚੌਕ ਆ ਸਰਦਾਰ ਸਾਹਿਬ ਹੁਣ ਲੋੜ ਹੀ ਨਹੀਂ ਨਾ ਮੈਂ ਫਿਰ ਕੇ ਮੇਰਾ ਤੇ ਸ਼ਾਕੂ ਲਾਲਾ ਛੋੜੇ ਦੇਣਾ ਜੀ ਇਹਨਾਂ ਕੰਮ ਵਾਸਤੇ ਸਿਰਫ ਇਤਨਾ ਦੱਸ ਛੋੜੋ ਪਾਣੀ ਦੁਮੇਲਾਂ ਤੋਂ ਤਲਨ ਪਲਾਟ ਸਾਡੇ ਫੁਟਬਾਲ ਵਾਲੇ ਜਿਹੜੇ ਜੀ ਇਸ ਕ੍ਰਿਕਟ ਵਾਲੇ ਤੇ ਪਲਾਟ ਉਹਨਾਂ ਹੈ ਦੋ ਦੀ ਟੰਡਾ ਵਿੱਚ ਵੀ ਆਵੇ ਸੱਚੀ ਨੇ ਮੈਸੇਜ ਆਏ ਨੂੰ ਆਦੇ ਨੇ ਅਸਾਂ ਇਤਨਾ ਪਤਾ ਕਰਕੇ ਸ਼ਾਹ ਭਾਈ ਸਾਹਿਬ ਕੋਲੋਂ ਪਲਾਟ ਉਸ ਤਰਲੇ ਪਾਸੇ ਨੀ ਗਿਰੇ ਜਾਏ ਤੋ ਇਹ ਪਲਾਟ ਕਿਹੜੇ ਪਾਸੇ ਨੇ ਉਹਨਾਂ ਐਲਾਨ ਕੀਤੇ ਨੇ ਦੁਮੇਲਾਂ ਤੋਂ ਤਰਾਂ ਨਾ ਦੁਮੇਲ ਤੋਂ ਤਰਾਂ ਦੁਮੇਲਾਂ ਤੋਂ ਰਖਣੇ ਦੇ ਪਾਸੇ ਦੀ ਨਹੀਂ ਦੋ ਦੋ ਡੰਡਾ ਵਿੱਚ ਦੇ ਦੋਣ ਜਿੱਥੋਂ ਦੁਮੇਲ ਉਸੇ ਹੀ ਆ ਹਾਂ ਠੀਕ ਠੀਕ ਉਹਨਾਂ ਅੱਛਾ ਅੱਛਾ ਉਹਨਾਂ ਠੰਡੀ ਕਿਸੇ ਯਾਰ ਠੀਕ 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 ਉੱਥੇ ਐਲਾਨ ਹੋ ਗਏ ਹਾਂਜੀ ਤੇ ਇਨਸ਼ਾਅੱਲਾ ਮਰੀ ਚੋਕ ਆਈ ਸਾਹਿਬ ਇਨਸ਼ਾਅੱਲਾ ਵੀ ਆਈ ਸਾਹਿਬ ਫਿਰ ਧਮਤੋੜੇ ਦਾ ਉਹਨਾਂ ਚਾਹ ਦੇਵਾਂ ਨਾ ਇਹ ਏਰੀਆ ਉਹ ਕਵਰ ਕਰਕੇ ਸੋਸਾਇਟੀ ਦੀ ਤਰਫੋਂ ਮੈਂ ਬੁਲਾਇਆ ਗਿਆ ਮੈਂ ਨਾ ਆ ਕੇ ਲੇਕਿਨ ਮੈਂ ਆਵਾਂ ਤੇ ਮੈਂ ਇਹੀ ਗੱਲ ਕਰਾਂ ਕਿ ਹੁਣ ਮਰੀ ਚੋਕ ਆ ਪਿੱਛੇ ਹੁਣ ਤੋਂ ਬਾਅਦ ਫਾਰਾ ਚੋਕ ਫਾਰਾ ਚੋਕ ਫਾਰਾ ਚਲੋ ਚਲੋ ਫਾਰਾ ਚੋਕ ਚਲੋ ਚੋਕ ਦੇ 15 ਸਾਲ ਤੋਂ ਤਲੇ ਦੀ ਜਨਰੇਸ਼ਨ ਜਿਹੜੀ ਨਾ ਉਹ ਨਾ ਨਿਕਿਆ ਚਾਹ ਦੇ ਸਾਂ ਯਾਰਾ ਤੁਸੀਂ ਦੇਖੋ ਕਰੋ ਜਿਸ ਲਈ ਆਖੋ ਇਹ ਬੰਦ ਕਰੋ ਅੱਗੇ ਚਲੋ ਪਤਾ ਚੱਲ ਸੀ ਯਾਰਾ ਕਿ ਜਿੰਜੂ ਹੁਣ ਲੋਕ ਦੂਰ ਦਰਾਜ ਤੋਂ ਆਉਂਦੇ ਜਿੰਜੂ ਹੁਣ ਕੋਇਟੇ ਤੋਂ ਵੀ ਆਏ ਨੇ ਇਸਲਾਮਾਬਾਦ ਡੀ ਚੋਕ ਪਕੜੇ ਨੇ ਆ ਡੀ ਚੋਕ ਤੇ ਮੈਂ ਚੀਜ਼ ਨਾ ਪਕੜੋ ਮਰੀ ਚੋਕ ਫਾਰਾ ਚੋਕ ਮਰੀ ਚੋਕ ਜਾਂ ਫਾਰਾ ਚੋਕ ਫਾਰਾ ਚੋਕ ਬਸ ਬਸ ਅਸੀਂ ਉਹ ਕੰਮ ਕਰਸਾਂ ਇਹ ਸਾਰੇ ਮਿਲ ਕੇ ਸਾਰੇ ਉਹ ਵੀ ਡੀ ਚੋਕ ਹੈ ਨਾ ਸਾਰਾ ਕੋਈ ਟ੍ਰੈਫਿਕ ਬੰਦ ਹੋ ਜਾਂਦੀ ਆਣ ਕੇ ਐਬਟਾਬਾਦ ਦਾ ਡੀ ਚੋਕ ਫਾਰਾ ਚੋਕ ਸਮਝੋ ਮੈਂ ਇਹ ਜਲਸੇ ਦੀ ਗੱਲ ਸਮਝੋ ਮੈਂ ਉੱਥੇ ਇਹੀ ਗੱਲ ਕੀਤੀ ਬਸ ਠੀਕ ਹੈ ਜੀ ਇਹਨਾਂ ਦੀ ਆਪਣੇ ਆਪਣਾ ਦਸਟ ਹੈ ਆਣ ਕੇ ਕਿ ਜੀ ਅਸੀਂ ਮਰੀ ਚੌਕ ਨਾ ਅਸੀਂ ਡੀ ਚੌਕ ਤੇ ਆਪਣਾ ਫਾਰਾ ਚੌਕ ਐਬਟਾਬਾਦ ਦਾ ਡੀ ਚੌਕ ਮੈਂ ਉੱਥੇ ਬੰਦ ਕਰ ਸਕਦਾ ਇਨਸ਼ਾਅੱਲਾ ਤੇ ਪਲਾਟ ਪਲਾਟ ਦੁਮੇਲਾਂ ਤੋਂ ਤਲਾਂ ਤਲਾਂ ਆਈ ਸਾਹਿਬ ਹੁਣ ਆਖਿਆ ਮੈਂ ਬਖਸ਼ੀ ਮੇਰੇ ਤਾਂ ਲੋਕ ਨਾ ਤੇ ਜਿਹੜੇ ਕਰੋੜਾਂ ਰੁਪਏ ਜਿਹੜੇ ਐਲਾਨ ਹੋਏ ਲੋਕਾਂ ਮੇਰਾ ਦੱਸੇ ਤਾਂ ਨਹੀਂ ਜੀ ਹੁਣ ਕੀ ਕਰਾਂ ਕਰੋੜ ਤੁਸਾਂ ਕੋਲ ਰਾਬਤਾ ਕਰੋ ਬਾਬਾ ਜੀ ਵੀ ਇੱਕ ਪਿੱਛੇ ਨਹੀਂ ਛੋਟੀ ਜੀ ਉਹ ਤਾਂ ਚਾਹੁੰਦੇ ਉਹ ਆਤੇ ਜਿਹੜੇ ਜਿਸਾਂ ਵੀ ਲੋੜ ਹੋਏ ਮੈਂ ਦੇਸਾਂ ਠੀਕ ਪਤਾ ਨਹੀਂ ਕੌਣ ਹੈ ਬਾਬਾ ਜੀ ਉਹ ਦੇਸੋ ਜਿਸਾਂ ਵੀ ਲੋੜ ਹੋਣ ਜੀ ਓਕੇ ਇਹ ਸ਼ਾਕੂ ਲਾਲਾ ਹੁਣੀ ਆਏ ਦੇ ਤੇ ਸ਼ਾਕੂ ਲਾਲਾ ਹੁਣ ਆਣ ਕੇ ਹਾਂ ਨਾ ਨਾ ਉਹ ਅਸਾਂ ਸਰਦਾਰ ਸਾਹਿਬ ਹੁਣ ਉਹ ਕੀਤੀ ਹੈ ਨਾ 5 ਕਰੋੜ ਦਾ ਇਹਨਾਂ ਦੱਸਿਆ ਆਣਗੇ ਤੁਸੀਂ ਜੁਲੇ ਕੈਸ਼ ਦੇਵਾਂ ਆਪ ਰੋਜ਼ 1000 ਰੁਪਏ ਰਾਤੀ ਵਹੀਂ ਕੇ ਕਿੰਨੇ ਇਹ ਦਸਤੇ ਨੇ ਪੇ ਆਣ ਕੇ ਹੁਣ ਜੁਸਾਂ ਕਿੰਸਾ ਹੋਣਾ ਕੋਲੋਂ ਨਾ ਅੱਲਾ ਦੇ ਸਾਹਮਣੇ ਮੈਂ ਆਪ ਤਨਖਾਹ ਦੇਵਾਂ 1000 ਰੁਪਏ ਰੋਜ਼ ਦਾ ਕਿੰਨਾ ਜੀ ਅੱਲਾ ਤੇ ਬੰਦਾ ਪਤਾ ਜਾਣੇ ਹੋਰ ਹੀ ਆਣੇ ਚਲੋ ਜੀ ਭਰਾਓ ਹੁਣ ਇਨਸ਼ਾਅੱਲਾ 5 ਕਰੋੜ ਜਿਹੜੇ ਆਵੇ ਅਸੀਂ ਜੁਸਾਂ ਤੇ ਆਣਸਾਂ ਇਨਸ਼ਾਅੱਲਾ ਉਹ ਬਾਬਾ ਜੀ ਹੁਣੀ ਦੇਸੋ ਬਾਬਾ ਜੀ ਹੁਣੀ ਦੇਸੋ ਖੁੰਡੀ ਨਾਲ ਲੜਿਆ ਤੇ ਮੇਰੇ ਦਰ ਆਏ ਹਾਂ ਠੀਕ ਓਕੇ ਜੀ ਅੱਲਾ ਹਾਫਿਜ਼ ਜੀ ਭਾਈ ਸਾਹਿਬ ਹੁਣੀ ਉਧਰੋਂ ਗੱਲਾਂ ਕਰਦੇ ਨਾ ਬੇ ਉਧਰੋਂ ਇਧਰੋਂ ਹੈ ਖੁੰਡੀ ਜੀ ਉਤਾਂ ਆਉਂਦੀ ਯਾਨੀ ਕਿ ਆਏ ਸਾ ਚਾਹਤਾ ਮੇਰੇ ਕੋਲ ਕਿਨੇ ਠੀਕ ਉਹ ਉਥੇ ਰੱਖ ਦੇਣਾ ਓਕੇ ਜੀ ਅੱਲਾ ਹਾਫਿਜ਼ ਦੇਖ ਕੇ ਦੇ ਸ਼ਾਕੂ ਲਾਲਾ ਦੀ ਵੀ ਆਪਣੇ ਅਗੇਨ ਜੇ ਕੋਈ ਗੱਲ ਹੈ ਉਹ ਜਲਸੇ ਦੇ ਅੰਦਰ ਦੀਆਂ ਗੱਲਾਂ ਇਹਨਾਂ ਹੀ ਕਰਨੀਆਂ ਤੇ ਇਨਸ਼ਾਅੱਲਾ ਇਹ ਅਸਾਂ ਭਰਾ ਆਏ ਹੋਰ ਉਸ ਟਾਈਮ ਤੇ ਬਿਜ਼ੀ ਹੋਏ ਦੇ ਪਤਨੀ ਕਿਰੇ ਗਏ ਦੇ ਕਾਲ ਆਈ ਦੀ ਨੇ ਤੇ ਹੁਣ ਇਹਨਾਂ ਦਾ ਸੈਟ ਹੈ ਓਕੇ ਜੀ।